सत श्री अकाल जी। मैं तुहाडा अपना हरपाल पाली। स्वागत है जी तुहाडा साडे चैनल पाली गीतां वाले ते। जिवें कि तुहानूं सब नूं पता है कि ठंड का मौसम है जिहड़ा स्टार्ट हो चुकिया हैगा और जो आउंदी आउंदी ठंड है वो बहुत नुकसान करदी है अगर लग जाए तो। ਵੱਡੇ ਬੰਦੇ ਆ ਜਿਹੜੇ ਆਪਾਂ ਦਵਾਈ ਲੈ ਲੈਂਦੇ ਆਗੇ ਕਿਉਂਕਿ ਅਸੀਂ ਆਲਰੇਡੀ ਦਵਾਈਆਂ ਖਾਣ ਦੇ ਆਦੀ ਹੋ ਚੁੱਕੇ ਹਾਂ, ਐਂਟੀਬਾਇਓਟਿਕਸ ਖਾਣ ਦੇ ਆਦੀ ਹੋ ਚੁੱਕੇ ਹਾਂ। ਸਾਨੂੰ ਥੋੜਾ ਜਿਹਾ ਕੁਝ ਹੁੰਦਾ ਸੀ ਐਂਟੀਬਾਇਓਟਿਕ ਚੱਕ ਕੇ ਮੂੰਹ ਦੇ ਵਿੱਚ ਮਾਰਦੇ ਹਾਂ, ਗੋਲੀ ਚੱਕ ਕੇ ਮੂੰਹ ਦੇ ਵਿੱਚ ਮਾਰਦੇ ਹਾਂ। ਚਲੋ ਸਾਡਾ ਸੁਭਾਅ ਬਣ ਚੁੱਕਿਆ ਹੈਗਾ, ਸਾਡਾ ਸਰੀਰ ਵੈਸਾ ਬਣ ਚੁੱਕਿਆ। ਪਰ ਜਿਹੜੇ ਬੱਚਿਆਂ ਦੇ ਸਰੀਰ ਨੇਗੇ ਉਹ ਅਸੀਂ ਖੁਦ ਖਰਾਬ ਕਰ ਰਹੇ ਹੈਗੇ। ਸਟਾਰਟਿੰਗ ਦੇ ਵਿੱਚ ਹੀ ਜਦੋਂ ਉਹਨੂੰ ਖੰਘ ਜ਼ੁਕਾਮ ਬੁਖਾਰ ਹੋ ਜਾਂਦਾ ਹੈਗਾ ਅਸੀਂ ਉਹਨੂੰ ਚੱਕ ਕੇ ਡਾਕਟਰ ਦੇ ਕੋਲ ਲੈ ਜਾਂਦੇ ਹਾਂ। ਉੱਥੇ ਬੜੀਆਂ ਤੇਜ਼ ਡੋਜ਼, ਬੜੇ ਹਾਰਡ ਐਂਟੀਬਾਇਓਟਿਕਸ, ਬੜੇ ਹਾਰਡ ਐਂਟੀਕੋਡਸ, बड़े हार्ड स्टीरोइड्स बच्चे ਨੂੰ ਛੋਟੀ ਉਮਰ ਦੇ ਵਿੱਚ ਹੀ ਦਿੱਤੇ ਜਾਂਦੇ ਨੇਗੇ, ਜਿਹੜਾ ਕਿ ਬੱਚੇ ਦੀ ਬੋਡੀ ਤੇ ਬਹੁਤ ਜ਼ਿਆਦਾ ਨੁਕਸਾਨ ਪਾਉਂਦਾ ਹੈਗਾ। ਹੁਣ ਜਿਹੜੀ ਅਸਲ ਗੱਲ ਹੈ ਇਹ ਹੈ ਕਿ ਹੁਣ ਦਾ ਜਿਹੜਾ ਟਾਈਮ ਆ ਖੰਘ ਜ਼ੁਕਾਮ ਬੁਖਾਰ ਦਾ ਟਾਈਮ ਆ ਔਰ ਬੱਚਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਨੂੰ ਮਿਲ ਜਾਂਦਾ ਕਿਉਂਕਿ ਬੱਚੇ ਆ ਜਿਹੜੇ ਕਦੇ ਉਹ ਪਾਣੀ ਦੇ ਵਿੱਚ ਪੈਰ ਮਾਰ ਲੈਂਦੇ ਨੇਗੇ, ਕਦੇ ਉਹਨਾਂ ਨੇ ਪੱਖਾ ਛੱਡ ਲੈਣਾ ਗਾ ਕਿਉਂਕਿ ਬੱਚਿਆਂ ਨੇ ਸ਼ਰਾਰਤਾਂ ਕਰਨੀਆਂ ਨੇ। ਪਰ ਤੇ ਸਾਨੂੰ ਇੱਥੇ ਥੋੜੀ ਜਿਹੀ ਸਾਵਧਾਨੀ ਰੱਖਣ ਦੀ ਲੋੜ ਹੈ। ਜੇ ਬੱਚਿਆਂ ਨੂੰ ਬਾਈ ਦਾ ਵੇ ਇਹੋ ਜਿਹੀ ਪ੍ਰੋਬਲਮ ਆ ਵੀ ਜਾਂਦੀ ਹੈ ਖੰਘ ਜ਼ੁਕਾਮ ਬੁਖਾਰ ਦੀ ਤਾਂ ਸਭ ਤੋਂ ਪਹਿਲਾਂ ਅਸੀਂ ਕਰਨਾ ਕੀ ਆ ਉਸ ਤੋਂ ਬਚਾਅ ਵਾਸਤੇ ਦਵਾਈਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖ ਕੇ ਇੱਕ ਦੇਸੀ ਦਾ ਨੁਕਤਾ ਤੁਹਾਨੂੰ ਦੱਸ ਰਹੇ ਹਾਂ। ਉਹ ਕਿਵੇਂ ਯੂਜ਼ ਕਰਨਾ ਗਾ। ਇੱਕ ਲਸਣ ਦੀ ਗੰਢੀ ਲੈ ਲੈਣੀ ਆ ਤੁਸੀਂ, ਅੱਧੀ ਕੌਲੀ ਤੇਲ ਲੈ ਲੈਣਾ ਗਾ। ਜਿਹੜੀ ਲਸਣ ਦੀ ਗੰਢੀ ਆ ਉਹਨੂੰ ਛਿੱਲ ਲੈਣਾ ਔਰ ਉਹਨੂੰ ਤੇਲ ਦੇ ਵਿੱਚ ਪਾ ਲੈਣਾ, ਅੱਧੀ ਕੌਲੀ ਤੇਲ ਦੇ ਵਿੱਚ। ਔਰ ਅੱਗ ਮੱਠੀ ਮੱਠੀ ਅੱਗ ਆ ਜਿਹੜੀ ਹਲਕੀ ਅੱਗ ਆ ਕੋਸੀ ਅੱਗ ਆ ਉਹਦੇ ਉੱਪਰ ਰੱਖ ਦੇਣਾ ਗਾ। ਅੱਧਾ ਘੰਟਾ ਪੌਣਾ ਘੰਟਾ ਉਹਨੂੰ ਰੱਖੋ। ਜਦੋਂ ਜਿਹੜੀ ਲਸਣ ਹੈਗੀ ਉਹ ਬਿਲਕੁਲ ਕਾਲੀ ਹੋ ਜੇ, ਚੰਗੀ ਤਰ੍ਹਾਂ ਕਾਲੀ ਹੋ ਜੇ ਔਰ ਉਹਦਾ ਜਿਹੜਾ ਸਾਰਾ ਰਸ ਆ ਉਹ ਤੇਲ ਦੇ ਵਿੱਚ ਆ ਜੇ ਤਾਂ ਤੁਸੀਂ ਜਿਹੜੀ ਉਹ ਅੱਗ ਤੋਂ ਲਾ ਲੈਣੀ ਆ। ਥੋੜ੍ਹਾ ਜਿਹਾ ਨਿੱਘਾ ਹੋਣ 'ਤੇ ਉਹ ਲਸਣ ਬਾਹਰ ਕੱਢ ਦਿਓ। ਜਿਹੜਾ ਉਹ ਤੇਲ ਆ ਉਹਨੂੰ ਤੁਸੀਂ ਇੱਕ ਸ਼ੀਸ਼ੀ ਦੇ ਵਿੱਚ ਪਾ ਲਓ। ਜਦੋਂ ਵੀ ਰਾਤ ਹੁੰਦੀ ਆ ਤਾਂ ਤੁਸੀਂ ਕੀ ਕਰਨਾ ਗਾ, ਉਸ ਤੇਲ ਨੂੰ ਥੋੜ੍ਹਾ ਜਿਹਾ ਨਿੱਘਾ ਕਰ ਲੈਣਾ ਗਾ ਅੱਗ ਦੇ ਉੱਤੇ। ਗਰਮ ਪਾਣੀ ਦੇ ਵਿੱਚ ਰੱਖ ਕੇ ਵੀ ਨਿੱਘਾ ਕਰ ਸਕਦੇ ਹੋਗੇ। ਸ਼ੀਸ਼ੀ ਗਰਮ ਪਾਣੀ ਦੇ ਵਿੱਚ ਰੱਖ ਲਓ, ਤੇਲ ਨਿੱਘਾ ਹੋ ਜਾਂਦਾ ਹੈਗਾ, ਜਾਂ ਅੱਗ ਦੇ ਉੱਤੇ ਵੀ ਕੌਲੀ ਦੇ ਵਿੱਚ ਪਾ ਕੇ ਨਿੱਘਾ ਕਰ ਸਕਦੇ ਹੋ। ਤਾਂ ਉਸ ਤੇਲ ਨੂੰ, ਨਿੱਘੇ ਤੇਲ ਨੂੰ ਤੁਸੀਂ ਬੱਚੇ ਦੀਆਂ ਤਲੀਆਂ 'ਤੇ, ਦੋਨੋਂ ਹੱਥਾਂ ਦੀਆਂ ਤਲੀਆਂ 'ਤੇ, ਪੈਰਾਂ ਦੀਆਂ ਤਲੀਆਂ 'ਤੇ, ਇੱਥੇ ਛਾਤੀ ਦੇ ਉੱਪਰ ਚੰਗੀ ਤਰ੍ਹਾਂ, ਨੱਕ ਦੇ ਉੱਪਰ ਚੰਗੀ ਤਰ੍ਹਾਂ ਮਾਲਿਸ਼ ਕਰਨੀ ਆ। ਘੱਟੋ ਘੱਟ 3-4 ਮਿੰਟ ਚੰਗੀ ਤਰ੍ਹਾਂ ਮਾਲਿਸ਼ ਕਰਨ ਤੋਂ ਬਾਅਦ ਬੱਚੇ ਦੇ ਉੱਪਰ ਜੋ ਆਪਾਂ ਜਿਵੇਂ ਆਮ ਕੱਪੜਾ ਦਿੰਦੇ ਆ ਉਸ ਤਰੀਕੇ ਨਾਲ ਉਸ ਨੂੰ ਪਾ ਦੇਣਾ ਗਾ। ਇਸ ਨਾਲ ਕੀ ਹੈਗਾ, ਜਿਹੜੀ ਲਸਣ ਆ, ਲਸਣ ਦਾ ਤੇਲ ਆ, ਇਹਦੇ ਵਿੱਚ ਗਰਮੈਸ਼ ਬਹੁਤ ਜ਼ਿਆਦਾ ਹੁੰਦੀ ਆ। ਤੋ ਜੇ ਛਾਤੀ ਦੇ ਉੱਤੇ ਬਲਗਮ ਜੰਮੀ ਹੋਈ ਆ, ਨੱਕ ਬੰਦ ਆ, ਤਾਂ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਗਾ। ਜਿਹੜੀ ਛਾਤੀ ਨੂੰ ਇਹ ਖੋਲ੍ਹ ਦਿੰਦਾ, ਇਹਦੇ ਪੋਰਸ ਨੂੰ ਚੰਗੀ ਤਰ੍ਹਾਂ, ਨੱਕ ਨੂੰ ਖੋਲ੍ਹ ਦਿੰਦਾ ਗਾ ਔਰ ਅੰਦਰ ਬਲਗਮ ਨੂੰ ਜੰਮਣ ਵੀ ਨਹੀਂ ਦਿੰਦਾ ਗਾ। ਔਰ 2-4 ਦਿਨਾਂ 'ਚ ਬੱਚੇ ਦੀ ਜਿਹੜੀ ਛਾਤੀ ਹੈਗੀ ਉਹ ਬਿਲਕੁਲ ਸਾਫ਼ ਹੋ ਜਾਂਦੀ ਆ। ਇਸ ਤੋਂ ਬਿਨਾਂ ਤੁਸੀਂ ਬੱਚੇ ਨੂੰ ਪਾਣੀ ਦੀ ਭਾਫ਼ ਦੇ ਸਕਦੇ ਹੋਗੇ। ਬਹੁਤ ਵਧੀਆ ਪਾਣੀ ਦੀ ਭਾਫ਼ ਹੁੰਦੀ ਹੈ। ਉਹ ਰੂੰ ਹੁੰਦੀ ਹੈਗੀ, ਲੋਗੜ ਹੁੰਦਾ ਗਾ, ਥੋੜ੍ਹਾ ਜਿਹਾ ਗਰਮ ਕਰਕੇ ਉਹ ਸੇਕ ਦੇ ਸਕਦੇ ਹੋਗੇ। ਪਰ ਜਿਹੜੇ ਐਂਟੀਬਾਇਓਟਿਕਸ ਨੇਗੇ ਉਹ ਬਹੁਤ ਜ਼ਿਆਦਾ ਜਲਦੀ ਛੇਤੀ ਸ਼ੁਰੂ ਨਹੀਂ ਕਰਨੇ ਚਾਹੀਦੇ। ਥੋੜ੍ਹੇ ਦਿਨ ਬੱਚੇ ਨੂੰ ਦਵਾਈ ਦੇਣੀ ਚਾਹੀਦੀ ਹੈ ਦੇਸੀ ਤਰੀਕੇ ਨਾਲ। ਇਹਦੇ ਨਾਲ 100% ਜਿਹੜਾ ਬੱਚਾ ਕਿਉਰ ਕਰੇਗਾ। ਜੇ ਤੁਹਾਨੂੰ ਫਿਰ ਵੀ ਲੱਗਦਾ ਕਿ ਨਹੀਂ ਕਿਉਰ ਕਰ ਰਿਹਾ ਤਾਂ ਜਿਹੜੀ ਡੋਜ਼ ਆ ਮੈਡੀਸਨ ਦੀ ਉਹ ਘੱਟ ਤੋਂ ਘੱਟ ਰੱਖਣੀ ਚਾਹੀਦੀ ਆ। ਇਹ ਨਹੀਂ ਹੁੰਦਾ ਕਿ ਅੱਜ ਹੀ ਡੋਜ਼ ਦੇ ਦਈਏ ਔਰ ਬੱਚਾ ਹੱਥਾਂ ਨੂੰ ਠੀਕ ਹੋ ਜੇ। ਇਹਦਾ ਜਿਹੜਾ ਬੈਡ ਇਫੈਕਟਸ ਹੁੰਦੇ ਨੇ ਕਿ ਬੱਚੇ ਦੀ ਸਿਹਤ ਦੇ ਉੱਤੇ, ਹਲਕੀ ਡੋਜ਼ ਤੋਂ ਜਿਹੜੀ ਦਵਾਈ ਆ ਉਹ ਸ਼ੁਰੂ ਕਰਨੀ ਚਾਹੀਦੀ ਆ। ਜੇ ਬੱਚੇ ਨੇ 2 ਦਿਨਾਂ ਠੀਕ ਹੋਣਾ ਗਾ ਤਾਂ 4 ਦਿਨਾਂ 'ਚ ਠੀਕ ਹੋ ਜਾਵੇਗਾ। ਕੋਈ ਸਮੱਸਿਆ ਵਾਲੀ ਗੱਲ ਨਹੀਂ ਹੁੰਦੀ, ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਔਰ ਇੱਕ ਹੋਰ ਨੁਕਤਾ ਜਿਹੜਾ ਇਹਦੇ ਨਾਲ, ਇੱਕ ਜਿਹੜੇ ਲੌਂਗ ਹੁੰਦੇ ਨੇ ਉਹਨਾਂ ਦੇ ਉੱਪਰ ਜਿਹੜੀ ਟੋਪੀ ਲੱਗੀ ਹੁੰਦੀ ਹੈਗੀ, ਉਹ ਲੌਂਗ ਔਰ ਇਲਾਇਚੀ ਹੈ ਜਿਹੜੀ ਅਸੀਂ ਤਵੇ ਦੇ ਉੱਪਰ ਥੋੜ੍ਹਾ ਜਿਹਾ ਘਿਓ ਜਾਂ ਤੇਲ ਪਾ ਕੇ ਭੁੰਨ ਲੈਣਾ ਗਾ। ਉਹਨੂੰ ਸ਼ਹਿਦ ਦੇ ਨਾਲ ਹੀ ਅਸੀਂ ਲਵਾਂਗੇ ਜਾਂ ਚੱਟਾਂਗੇ ਜਾਂ ਖਾਵਾਂਗੇ ਤਾਂ ਉਹ ਸਾਡੀ ਜਿਹੜੀ ਛਾਤੀ ਵਾਸਤੇ ਬਹੁਤ ਹੀ ਫਾਇਦੇ ਦਾ ਕੰਮ ਕਰਦੇ ਆ। ਔਰ ਇਹ ਜਿਹੜੇ ਹਲਕੀਆਂ ਹਲਕੀਆਂ ਚੀਜ਼ਾਂ ਨੇ ਇਹ ਤੁਹਾਨੂੰ ਮਤਲਬ ਛਾਤੀ ਦੇ ਰੋਗ ਤੋਂ ਜਾਂ ਬਲਗਮ ਜੰਮਣ ਤੋਂ ਬਚਾ ਸਕਦੀਆਂ ਨੇ। ਕਿਉਂਕਿ ਨਮੂਨੀਆ, ਇਹ ਜਿਹੜੀ ਖੰਘ ਵਿਗੜ ਜਾਂਦੀ ਹੈ ਤੋਂ ਅੱਗੇ ਨਮੂਨੀਆ ਵਗੈਰਾ ਸੈੱਲਾਂ ਦੇ ਵਿੱਚ ਹੋ ਜਾਣਾ ਆਮ ਜੀ ਗੱਲ ਹੀ ਹੁੰਦੀ ਹੈਗੀ। ਔਰ ਦੂਸਰੀ ਚੀਜ਼ ਆ ਗਈ ਬੁਖਾਰ। ਜੇ ਤੁਹਾਨੂੰ ਬੁਖਾਰ ਹੋ ਜਾਂਦਾ, ਇੱਕ ਗਲੋਵੇਲ ਹੁੰਦੀ ਆ, ਉਸ ਦਾ ਜਿਹੜਾ ਪਾਣੀ ਆ ਉਹ ਬੜਾ ਹੀ ਫਾਇਦੇਮੰਦ ਆ। ਉਹ ਕਰਨਾ ਕੀ ਹੁੰਦਾ, ਤੁਸੀਂ ਗਲੋ ਦੀਆਂ ਟਾਹਣੀਆਂ ਲੈ ਲਓ। ਗਲੋ ਦੀਆਂ ਟਾਹਣੀਆਂ ਨੂੰ ਤੁਸੀਂ ਪਾਣੀ ਦੇ ਵਿੱਚ 1 ਲੀਟਰ ਪਾਣੀ ਦੇ ਵਿੱਚ ਘੱਟੋ ਘੱਟ 200 ਗ੍ਰਾਮ ਜਿਹੜੀਆਂ ਟਾਹਣੀਆਂ ਨੇ, 100 ਗ੍ਰਾਮ 150 ਗ੍ਰਾਮ ਟਾਹਣੀਆਂ ਉਬਾਲ ਲਓ। ਜਦੋਂ ਪਾਣੀ ਪਾਈਆ ਕੁ ਰਹਿ ਗਿਆ, 250 ਗ੍ਰਾਮ ਰਹਿ ਗਿਆ ਤਾਂ ਉਹ ਥੱਲੇ ਉਤਾਰ ਲਓ। ਉਹ ਪਾਣੀ ਨੂੰ ਇੱਕ ਬੋਤਲ ਦੇ ਵਿੱਚ ਪਾ ਕੇ ਰੱਖ ਲਓ। ਉਹਦੇ 2-2 ਚਮਚੇ ਤੜਕੇ ਹੱਥ ਸੇਵਨ ਕਰੋ ਤੁਸੀਂ। ਇਹਦੇ ਨਾਲ ਕੀ ਆ, ਤੁਹਾਡੇ ਸੈੱਲ ਨੇ ਉਹ ਵੀ ਵਧੀਆ ਮਾਤਰਾ 'ਚ ਵਧਣਗੇ ਔਰ ਜਿਹੜਾ ਤੁਹਾਡਾ ਬੁਖਾਰ ਆ ਇਹ ਵੀ ਖਤਮ ਹੋ ਜਾਵੇਗਾ। ਸੋ ਇੰਨਾ ਕਹਿੰਦਾ ਹੋਇਆ ਇਜਾਜ਼ਤ ਲੈਂਦੇ ਹਾਂ।
ਜੇ ਤੁਸੀਂ ਸਾਡੇ ਚੈਨਲ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਨੀ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤਾਂ ਜੋ ਹਰ ਇੱਕ ਮਾਂ ਦੇ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਅਸੀਂ ਆਪਣੇ ਬੱਚਿਆਂ ਦੀ ਜਿਹੜੀ ਕੇਅਰ ਆ ਇਸ ਤਰੀਕੇ ਨਾਲ ਕਰ ਸਕੀਏ ਔਰ ਹੁਣ ਦੇ ਮੌਸਮ 'ਚ ਠੰਡ ਜ਼ੁਕਾਮ ਤੋਂ ਅਸੀਂ ਆਪਦੇ ਬੱਚਿਆਂ ਨੂੰ ਬਚਾ ਸਕੀਏ। ਧੰਨਵਾਦ।